हाँ जी दोस्तों, मैं तुहाडा हैप्पी ब्रेव हार्ट अज तुहाडे नाल आगाज़ 3D एनिमेशन मूवी दे बारे गल कर लग्या। ये मूवी दे विच दो सूरवीर योध्या दे बारे दिखाया गया, जो कि बाबा गरजा सिंह, बाबा बूटा सिंह। ये गल शुरू होंदी है 1710 ईस्वी विच, जदों बंदा सिंह बहादुर ने सरहंद नूं फतेह कर लिया ते मुगलां तों पंजाब नूं आज़ाद करवा लिया। पर मुगलां नूं ये गल बिल्कुल भी पसंद ना आई ते उन्होंने सिखां दा नस्ल कुसी करन दा आदेश पास कर दिता। अब्दुल समीद खान दे पुत्र जकरिया खान दे विचकार हुई शर्त दे तहत जकरिया खान नूं लाहौर दा हाकम बना दिता। जकरिया खान ने अपने राज दे विच सिखां दी नस्ल कुसी करन दे उदेश दित्ते ते उसने आख्या जो भी सिख मेरे राज दे विच मिलदा है उन्हां दा सीस तड़ तों अलग किया जावे ते उन्हां दी नस्ल कुसी कीती जावे। ते सिखां दे उत्ते उस टाइम बहुत ही ज़्यादा अत्याचार होया ते सिखां दे बच्चियां नूं उन्हां दी मावां दे विच गलियां दे विच टुकड़े कर करके पा दित्ता गया। सिखां दा सिरां दा मुल पैण लग्या ते जो भी सिखां दे बारे सूझ बूझ दिंदा ते उन्हां नूं इनाम मिल दिता जांदा। पर कुछ टाइम बीतता गया, लंबे समय कतलाम होने तो बाद फिर दो सूरवीर योधे, बाबा गरजा सिंह, बाबा बूटा सिंह, सिख धर्म नूं बचाउण खातर अपनी पूरी पूरी कोशिश करते हैं। तो जकरिया खान ने अपने राज दे विच ये हुक्म आदेश पास कर दिते अगे तक कि मेरी जिथे तक राज दियां हद्दां लगदियां हन उत्थे तक कोई भी सिख हुण नहीं बचिया। ते पर सिखां ने अपने आप नूं बचा के रखण लई मुगलां दे नाल लड़ाई लड़न दे लई अपने सिख पंथ सिख राज नूं बनाए रखण लई अपनी सेफ्टी खातर जंगलां दा सहारा लेना पिया ते उन्हां ने पहाड़ी इलाकियां विच जाके अपना निवास किया। पर ये वो टाइम सी जद सिखां दा पत्ता पत्ता भी बैरी हो गया सी, कोई भी सिखां दे नाल नहीं खड़ रहा सी ते सिखां ने अपने आप नूं बचाउण खातर जंगलां दा सहारा लेना पिया। ते एक दिन दो सिपाही ते उन्हां दा लीडर मुगल जंगल विचों दी जा रहे सन ते पर उन्हां दे दिलां विच सब कुछ कतलेआम होने के बावजूद भी सिखां तों डर लगता सी। उन्हां दे सिपाहियां नूं हमेशा डर रहिंदा सी कि सिख कते हुण ना आ जाण, हुण ना साडे उत्ते अटैक कर देण। पर उह जंगल विचों दी जा रहे सन ते उत्थे कोई उन्हां नूं आवाज़ सुनाई दित्ती ते उन्हां दे दोनों सिपाही यही गल करदे ने किते सिख तां नहीं। पर उन्हां दा जो बादशाह घोड़े उत्ते बैठा हुंदा है वह यह कहिंदा वी सिख कित्थे, सिख तां असीं ने अपने राज दीआं हद्दां विचों खत्म कर दित्ते ने ते सिखां नूं डरा दित्ता है। वो डर दे मारे खुड्डां विच वड़ गए ने। पर उन्हां दे सिपाही कहिंदे हन कि सिख कदे डरते नहीं, सिख हमेशा मुकाबला करते ने। ये गल सुन के बाबा बूटा सिंह ते बाबा गरजा सिंह उत्थों चले जाते हैं पर उन्हां ते अटैक नहीं करते क्योंकि वह उस टाइम दो ही सन ते वो सब तो पहला अपनी सेफ्टी चाहते सन ते उस तो बाद उन्होंने मुगल राज तक अपनी आवाज़ पहुँचाने लई एक बहुत ही बड़ा काम किया। उन्होंने सब तो बड़ा काम यह किया जिथे मुगलों ने सड़क के उत्ते चुंगी खातर अपनी जगह बनाई हुई सी उतों की सड़क उतों की कोई भी धर्म का इंसान मुगलों छड़ के मुसलमानों छड़ के कोई भी लंघता सी ते उन्हां तों चुंगी वसूलते सन चाहे वह किन्नी गरीब हो। जेकर उस गरीब के कोल कुछ आना भी नहीं हुंदा था ते वह उन्होंने कुटदे मारदे। जदों बाबा बूटा जी ते बाबा गरजा सिंह नूं इह पता लगी गल ते उन्होंने उत्थे जाके कब्जा कर लिता ते मुगलां नूं भजा दिता ते लोकां नूं चुंगी तों आजाद करा दिता। पर बाबा गरजा सिंह ते बाबा बूटा सिंह ने
ਉਹ ਚੁੰਗੀ ਵਾਲੀ ਜਗ੍ਹਾ ਬਰਕਰਾਰ ਰੱਖੀ ਅਤੇ ਉੱਥੇ ਆਪਣਾ ਸਿੱਖੀ ਦਾ ਨਿਸ਼ਾਨ ਚਲਾ ਦਿੱਤਾ ਅਤੇ ਉਹਨਾਂ ਨੇ ਚੁੰਗੀ ਮੁਗਲਾਂ ਤੋਂ ਲੈਣੀ ਸ਼ੁਰੂ ਕੀਤੀ। ਜੋ ਵੀ ਮੁਗਲ ਉੱਥੋਂ ਦੀ ਲੰਘਦੇ ਸਨ ਅਤੇ ਉਹਨਾਂ ਨੂੰ ਰੋਕਦੇ ਅਤੇ ਉਹਨਾਂ ਤੋਂ ਚੁੰਗੀ ਲੈਂਦੇ ਤਾਂ ਹੀ ਉੱਥੋਂ ਜਾ ਸਕਦੇ ਸਨ ਅਤੇ ਬਾਕੀ ਆਪਣੇ ਸਾਰੇ ਧਰਮਾਂ ਦੇ ਲੋਕ ਆਰਾਮ ਨਾਲ ਆਪਣਾ ਜਾਨ ਆਉਣ ਲੱਗੇ, ਕਿਉਂਕਿ ਉਹਨਾਂ ਨੂੰ ਮੁਗਲਾਂ ਤੋਂ ਰਹਿਤ ਮਿਲ ਗਈ ਸੀ ਉਸ ਚੁੰਗੀ ਵਾਲੀ ਜਗ੍ਹਾ ਤੋਂ। ਪਰ ਕੁਝ ਸਮਾਂ ਬੀਤਿਆ ਅਤੇ ਕੁਝ ਸਮੇਂ ਬਾਅਦ ਇੱਕ ਮੁਗਲ ਆਪਣੇ ਗੱਡਿਆਂ ਉੱਤੇ ਲੱਦ ਕੇ ਕਾਫ਼ੀ ਸਮਾਨ ਲਿਜਾ ਰਿਹਾ ਸੀ ਅਤੇ ਬਾਬਾ ਬੋਤਾ ਜੀ ਅਤੇ ਬਾਬਾ ਗਰਜਾ ਸਿੰਘ ਨੇ ਉਹਨਾਂ ਨੂੰ ਆਖਿਆ ਕਿ ਤੁਸੀਂ ਪਹਿਲਾਂ ਸਾਨੂੰ ਚੁੰਗੀ ਦਿਓ, ਫਿਰ ਹੀ ਤੁਹਾਨੂੰ ਅੱਗੇ ਜਾਣ ਦਿੱਤਾ ਜਾਵੇਗਾ। ਅਤੇ ਉਹਨਾਂ ਨੇ ਅੱਗੇ ਸੜਕ 'ਤੇ ਲੱਕੜੀਆਂ ਦਾ ਬੈਰੀਅਰ ਲਾ ਦਿੱਤਾ। ਪਰ ਉਸ ਮੁਗਲਮ ਨੇ ਬੋਲਿਆ, ਮੈਂ ਤੁਹਾਡੀ ਕੰਪਲੇਂਟ ਕਰਾਂਗਾ ਮੁਗਲ ਸਮਰਾਟ ਜਹਾਂਗੀਰ ਚੱਕਰੀਆ ਖਾਨ ਦੇ ਅੱਗੇ, ਤੁਹਾਡੀ ਸ਼ਿਕਾਇਤ ਦਰਜ ਕਰਾਵਾਂਗਾ। ਇਹ ਸਿੱਖਾਂ ਦਾ ਕੰਮ ਨਹੀਂ, ਇਹ ਸਾਡਾ ਕੰਮ ਹੈ, ਮੁਗਲ ਰਾਜ ਦਾ ਕੰਮ ਹੈ। ਪਰ ਬਾਬਾ ਬੋਤਾ ਜੀ ਅਤੇ ਬਾਬਾ ਗਰਜਾ ਸਿੰਘ ਜੀ ਨੇ ਆਖਿਆ, ਤੈਨੂੰ ਦੀਂਦਾ ਨਹੀਂ ਮੁਗਲਾ, ਸਾਡਾ ਸਿੱਖੀ ਦਾ ਨਿਸ਼ਾਨ ਜਿੱਥੇ ਝੂਲਦਾ ਉੱਥੇ ਸਿੱਖੀ ਰਾਜ ਹੁੰਦਾ ਹੈ, ਅਤੇ ਜਾ ਤੂੰ ਆਪਣੇ ਮੁਗਲ ਨੂੰ ਜਾ ਕੇ ਕਹਿ ਦੀ ਕਿ ਸਾਡਾ ਸਿੱਖ ਰਾਜ ਸ਼ੁਰੂ ਹੋ ਗਿਆ। ਅਤੇ ਬਾਬਾ ਬੋਤਾ ਸਿੰਘ ਮੁਗਲ ਤੋਂ ਪੱਤਰ ਲਿਖਦਾ ਅਤੇ ਉਸ ਉੱਤੇ ਲਿਖ ਦਿੰਦਾ ਹੈ ਅਤੇ ਉਹ ਮੁਗਲ ਮੁਸਲਿਮ ਜ਼ਕਰੀਆ ਖਾਨ ਦੇ ਦਰਬਾਰ ਵਿੱਚ ਚਲਾ ਜਾਂਦਾ ਹੈ। ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਦੀ ਸ਼ਿਕਾਇਤ ਦੱਸਣ ਦੇ ਲਈ ਦਰਬਾਰ ਚੱਲ ਹੀ ਰਿਹਾ ਹੁੰਦਾ ਹੈ ਅਤੇ ਮੁਸਲਮਾਨ ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਦੀ ਸ਼ਿਕਾਇਤ ਪੱਤਰ ਲੈ ਕੇ ਦਰਬਾਰ ਦੇ ਵਿੱਚ ਹੀ ਪਹੁੰਚ ਜਾਂਦੇ ਹਨ ਅਤੇ ਉੱਥੇ ਜੋ ਦਰਬਾਰ ਦੇ ਵਿੱਚ ਪੱਤਰ ਪੜ੍ਹ ਕੇ ਸੁਣਾਇਆ ਜਾਂਦਾ ਹੈ ਜ਼ਕਰੀਆ ਖਾਨ ਨੂੰ, ਤਾਂ ਉਸਦੀਆਂ ਅੱਖਾਂ ਖੁੱਲੀਆਂ ਅਤੇ ਮੂੰਹ ਅੱਡਿਆ ਰਹਿ ਜਾਂਦਾ ਹੈ, ਕਿਉਂਕਿ ਉਸਨੇ ਤਾਂ ਆਪਣੇ ਮੁਗਲ ਰਾਜ ਦੇ ਵਿੱਤੀਆਂ ਹੱਦਾਂ ਵਿੱਚੋਂ ਸਾਰੇ ਸਿੱਖ ਖਤਮ ਕਰ ਦਿੱਤੇ ਸਨ। ਪਰ ਇਹ ਕਿੱਥੋਂ ਆ ਕੇ ਇਸ ਗੱਲ ਤੋਂ ਹੈਰਾਨ ਹੁੰਦਾ ਹੈ ਅਤੇ ਉਹ ਜਲਾਲੂਦੀਨ ਨੂੰ ਹੁਕਮ ਦਿੰਦਾ ਹੈ ਕਿ ਉਹ ਆਪਣੀ ਸੈਨਾ ਨੂੰ ਨਾਲ ਲੈ ਕੇ ਉਹਨਾਂ ਦੋਨਾਂ ਸਿੰਘਾਂ ਨੂੰ ਬੰਦੀ ਕਰਕੇ ਲੈ ਕੇ ਅੱਜ ਹੀ ਸ਼ਾਮ ਤੱਕ ਲੈ ਕੇ ਆਵੇ। ਜਲਾਲੂਦੀਨ ਆਪਣੀ ਸੈਨਾ ਦੇ ਨਾਲ ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਨੂੰ ਗ੍ਰਿਫਤਾਰ ਕਰਨ ਲਈ ਜਾਂਦਾ ਹੈ, ਪਰ ਬਾਬਾ ਬੋਤਾ ਸਿੰਘ ਬਾਬਾ ਗਰਜਾ ਸਿੰਘ ਦੋ ਬਹੁਤ ਹੀ ਬਹਾਦਰ ਸੂਰਵੀਰ ਯੋਧੇ ਹੁੰਦੇ ਹਨ ਅਤੇ ਉਹਨਾਂ ਨੂੰ ਉਹ ਫੜ ਵੀ ਨਹੀਂ ਸਕਦੇ। ਜਲਾਲੂਦੀਨ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਸਾਡਾ ਧਰਮ ਅਪਣਾ ਲਓ, ਤੁਹਾਨੂੰ ਬਖਸ਼ ਦਿੱਤਾ ਜਾਵੇਗਾ। ਪਰ ਦੋਨੇ ਸੂਰਵੀਰ ਯੋਧੇ ਨਹੀਂ ਚੁੱਕਦੇ ਅਤੇ ਦੋਨਾਂ ਨੇ ਉਹਨਾਂ ਦੀ ਸੈਨਾ ਦੇ ਨਾਲ ਡੱਟ ਕੇ ਮੁਕਾਬਲਾ ਕੀਤਾ ਅਤੇ ਉਹਨਾਂ ਦੇ ਬਹੁਤ ਸਾਰੇ ਸਿਪਾਹੀਆਂ ਨੂੰ ਮਾਰ ਦਿੱਤਾ। ਪਰ ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਜੀ ਉੱਥੇ ਲੜਦੇ ਲੜਦੇ ਸ਼ਹੀਦ ਹੋ ਜਾਂਦੇ ਹਨ। ਉਸਦਾ ਮੇਨ ਕਾਰਨ ਜਲਾਲੂਦੀਨ ਆਪਣੇ ਦੋਨੇ ਸੂਰਵੀਰ ਯੋਧਿਆਂ ਦੇ ਉੱਤੇ ਬਾਬਾ ਗਰਜਾ ਸਿੰਘ ਅਤੇ ਬਾਬਾ ਬੋਤਾ ਸਿੰਘ ਉੱਤੇ ਗੋਲੀਆਂ ਦੀ ਫਾਇਰ ਕਰਾ ਦਿੰਦਾ ਹੈ ਅਤੇ ਬਾਬਾ ਬੋਤਾ ਜੀ ਅਤੇ ਬਾਬਾ ਗਰਜਾ ਸਿੰਘ ਦੇ ਕੋਲ ਸਿਰਫ ਕਿਰਪਾਨ ਅਤੇ ਹੱਥ ਵਿੱਚ ਸੋਟਾ ਹੀ ਹੁੰਦਾ ਹੈ, ਜਿਨ੍ਹਾਂ ਨੇ ਕਿ ਆਪਣੇ ਹੌਸਲੇ ਦੇ ਨਾਲ ਬਿਨਾਂ ਜੰਗੀ ਹਥਿਆਰਾਂ ਤੋਂ ਉਹਨਾਂ ਦੇ ਨਾਲ ਲੜਾਈ ਕੀਤੀ। ਪਰ ਮੁਗਲਾਂ ਨੇ ਜੰਗੀ ਹਥਿਆਰਾਂ ਦੇ ਨਾਲ ਉਹਨਾਂ 'ਤੇ ਵਾਰ ਕੀਤਾ, ਪਰ ਬਾਬਾ ਬੋਤਾ ਅਤੇ ਬਾਬਾ ਗਰਜਾ ਸਿੰਘ ਬਹਾਦਰੀ ਦੇ ਨਾਲ ਉਹਨਾਂ ਨਾਲ ਲੜੇ ਅਤੇ ਉਹਨਾਂ ਦੇ ਸੈਨਿਕਾਂ ਨੂੰ ਮਾਰ ਦਿੱਤਾ ਅਤੇ ਉਹਨਾਂ ਨੇ ਇਸ ਤਰ੍ਹਾਂ ਆਪਣੀ ਸ਼ਹੀਦੀ ਪ੍ਰਾਪਤ ਕੀਤੀ ਅਤੇ ਜ਼ਕਰੀਆ ਖਾਨ ਦੇ ਕੰਨਾਂ ਤੱਕ ਆਵਾਜ਼ ਪਹੁੰਚਾ ਦਿੱਤੀ ਕਿ ਸਿੱਖ ਅਜੇ ਖਤਮ ਨਹੀਂ ਹੋਏ, ਕਿ ਜਦੋਂ ਤੱਕ ਸਿੱਖ ਨੇ ਅਤੇ ਸਿੱਖ ਰਾਜ ਜਿੰਦਾ ਰਹੇਗਾ। ਉਹਨਾਂ ਦੋ ਸੂਰਵੀਰ ਯੋਧਾਂ ਨੇ ਬਹੁਤ ਬਹਾਦਰੀ ਦੇ ਨਾਲ ਇਹ ਲੜਾਈ ਲੜੀ ਅਤੇ ਇਸ ਤੋਂ ਬਾਅਦ ਜੇਕਰ ਤੁਸੀਂ ਹੋਰ ਵੀ ਵਧੇਰੇ ਆਗਾਜ਼ ਮੂਵੀ ਦੇ ਬਾਰੇ ਜਾਣਨਾ ਚਾਹੁੰਦੇ ਹੋ ਅਤੇ ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਜੀ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਆਗਾਜ਼ ਮੂਵੀ ਜੋ 3D ਐਨੀਮੇਸ਼ਨ ਦੇ ਵਿੱਚ ਬਣੀ ਹੋਈ ਆ ਉਸ ਨੂੰ ਸਾਰੇ ਵੀਰ ਜ਼ਰੂਰ ਦੇਖਿਓ ਅਤੇ ਇਸ ਨੂੰ ਅੱਗੇ